ਹਾਂਜੀ ਵੈਰੀ ਗੁੱਡ ਡੇ ਸਟੂਡੈਂਟਸ। ਸੋ ਅੱਜ ਅਸੀਂ ਇੱਕ ਬਹੁਤ ਹੀ ਇੰਪੋਰਟੈਂਟ ਟੌਪਿਕ ਨਾਲ ਬੱਚੇ ਸ਼ੁਰੂ ਕਰਨ ਲੱਗੇ ਹਾਂ ਵਿਚ ਇਜ਼ ਦਾ ਫੂਡ ਚੇਨ। ਇਹ ਬੱਚਿਓ ਤੁਸੀਂ ਜਿਹੜਾ ਇਹ ਪਾਰਟ ਹੈ ਇਹ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੀ ਇਹ ਪ੍ਰੀਵੀਅਸ ਲੈਕਚਰਸ ਹੈਗੇ ਆ ਔਨ ਦੀ ਬੇਸਿਕਸ ਆਫ ਦਾ ਈਕੋਸਿਸਟਮ ਐਂਡ ਇੱਕ ਲੈਕਚਰ ਸੀਗਾ ਦੈਟ ਵਾਜ਼ ਔਨ ਦੀ ਟ੍ਰੋਫਿਕ ਲੈਵਲਸ, ਉਹ ਤੁਸੀਂ ਜ਼ਰੂਰ ਦੇਖ ਲੈਣੇ ਆ। ਉਸ ਤੋਂ ਬਾਅਦ ਬੱਚਿਓ ਜਿਹੜਾ ਇਹ ਫੂਡ ਚੇਨ ਦਾ ਪਾਰਟ ਹੈਗਾ ਐਕਚੁਅਲੀ ਇਹਦੇ ਵਿੱਚ ਬਹੁਤ ਸਾਰੇ ਟ੍ਰੋਫਿਕ ਲੈਵਲਸ ਦੀ ਇੱਕ ਨੈਟਵਰਕ ਬਣੀ ਹੁੰਦੀ ਹੈ ਐਂਡ ਫੂਡ ਚੇਨ ਐਕਚੁਅਲੀ ਇੱਕ ਸਪੈਸੀਫਿਕ ਪੈਟਰਨ ਹੈਗਾ ਆਫ ਡਿਫਰੈਂਟ ਟ੍ਰੋਫਿਕ ਲੈਵਲਸ। ਸੋ ਬੱਚਿਓ ਜੇ ਇਹਦੀ ਐਗਜ਼ੈਕਟ ਡੈਫੀਨੇਸ਼ਨ ਦੀ ਗੱਲ ਕੀਤੀ ਜਾਵੇ ਫੂਡ ਚੇਨ ਦੀ, ਸੋ ਇਟ ਇਜ਼ ਅ ਸੀਰੀਜ਼ ਬੇਸਿਕਲੀ and it is a series of the trophic levels in which there is a repeated eating so that the energy may flow into the trophic levels. So ਬੱਚਿਓ ਇਹਦੇ 'ਚ ਆਪਾਂ ਹਮੇਸ਼ਾ ਪਿੱਛੇ ਵੀ ਪੜ੍ਹ ਕੇ ਆਏ ਹਾਂ ਕਿ ਜਿਹੜਾ ਟ੍ਰੋਫਿਕ ਲੈਵਲ 1 ਹੈ ਉਹ ਬੱਚਿਓ ਉਹਨੂੰ ਖਾ ਲੈਂਦਾ ਟ੍ਰੋਫਿਕ ਲੈਵਲ 2 ਸਪੋਜ਼ ਐਂਡ ਉਹਨੂੰ ਅੱਗੇ ਖਾ ਲੈਂਦਾ ਟ੍ਰੋਫਿਕ ਲੈਵਲ ਨੰਬਰ 3 and the story goes on up to T4 and T5. ਸੋ ਇਹ ਜਿਹੜੀ ਸੀਰੀਜ਼ ਹੈ ਬੱਚਿਓ ਇਹਨੂੰ ਫੂਡ ਚੇਨ ਕਹਿੰਦੇ ਆ। ਇਹਦਾ ਮਤਲਬ ਹੈ ਫੂਡ ਚੇਨ ਦੇ ਵਿੱਚ ਕਾਫੀ ਸਾਰੇ ਟ੍ਰੋਫਿਕ ਲੈਵਲਸ ਹੋ ਸਕਦੇ ਆ, ਠੀਕ ਹੈ। ਸੋ ਇਟ ਡਿਪੈਂਡਸ ਅਪੋਨ ਕਿ ਕਿੰਨੀ ਫੂਡ ਚੇਨ ਲੰਬੀ ਬਣਦੀ ਹੈ ਐਂਡ ਇਸ ਫੂਡ ਚੇਨ ਦੇ ਵਿੱਚ ਕਿਹੜੇ ਕਿਹੜੇ ਐਨੀਮਲਸ ਇਨਵੋਲਵਡ ਨੇ। ਸੋ ਫੂਡ ਚੇਨ ਵਾਸਤੇ ਬੱਚਿਓ ਕੁਛ ਰੂਲਸ ਇੰਪੋਰਟੈਂਟ ਨੇ ਜਿਨ੍ਹਾਂ ਦੇ ਬੇਸਡ ਜਿਹੜੀ ਫੂਡ ਚੇਨ ਹੈ ਉਹਨੂੰ ਕਰੈਕਟਰਾਈਜ਼ ਕੀਤਾ ਜਾਂਦਾ। ਸੋ ਜਿਹੜਾ ਸਭ ਤੋਂ ਇੰਪੋਰਟੈਂਟ ਪਹਿਲਾ ਬੱਚਿਓ ਫੈਕਟ ਹੈ ਅਬਾਊਟ ਦੀ ਫੂਡ ਚੇਨ ਉਹ ਇਹ ਹੈਗਾ ਕਿ ਇਹਦੇ ਵਿੱਚ ਯੂਨੀ ਡਾਇਰੈਕਸ਼ਨਲ ਫਲੋ ਹੁੰਦਾ ਆਫ એનર્ਜੀ। ਸੋ ਦਿਸ ਇਜ਼ ਅ ਵੈਰੀ ਇੰਪੋਰਟੈਂਟ ਥਿੰਗ। ਸੋ ਹਮੇਸ਼ਾ ਜਿਹੜੀ ਫੂਡ ਚੇਨ ਆ ਉਹ ਲੈਫਟ ਸਾਈਡ ਤੋਂ ਸ਼ੁਰੂ ਹੋ ਕੇ ਸੱਜੇ ਪਾਸੇ ਨੂੰ ਆਪਾਂ ਲਿਖਦੇ ਹਾਂ। ਇਹ ਕਦੀ ਵੀ ਉੱਤੋਂ ਨੀਚੇ, ਨੀਚਿਓਂ ਉੱਪਰ ਜਾਂ ਰਾਈਟ ਸਾਈਡ ਤੋਂ ਲੈਫਟ ਸਾਈਡ ਵਾਲੇ ਪਾਸੇ ਨੂੰ ਨਹੀਂ ਲਿਖਣੀ। ਇਹ ਹਮੇਸ਼ਾ ਦੈਟ ਸ਼ੁੱਡ ਬੀ ਫਰੋਮ ਲੈਫਟ ਟੂ ਰਾਈਟ। ਦੂਜੀ ਗੱਲ ਹੈਗੀ ਆ ਵੀ ਯੂਨੀ ਡਾਇਰੈਕਸ਼ਨਲ ਦਾ ਕੀ ਮਤਲਬ ਹੈ। ਇਹਦਾ ਮਤਲਬ ਹੈ ਕਿ T1 ਨੂੰ T2 ਖਾ ਰਿਹਾ ਐਂਡ T2 ਇਜ਼ ਲਾਈਕ ਈਟਨ ਬਾਈ T3 ਐਂਡ ਬਾਈ T4 ਐਂਡ ਬਾਈ T5। ਇਹਦਾ ਮਤਲਬ ਇਹ ਹੈ ਕਿ T2 ਜਿਹੜਾ ਲੈਵਲ ਹੈ ਬੱਚਿਓ ਉਹਨੂੰ T1 ਨਹੀਂ ਖਾ ਸਕਦਾ, T3 ਨੂੰ T2 ਨਹੀਂ ਖਾ ਸਕਦਾ, T4 ਨੂੰ T3 ਨਹੀਂ ਖਾ ਸਕਦਾ ਐਂਡ ਸੋ ਔਨ। ਸੋ ਵੀ ਹੈਵ ਅ ਯੂਨੀ ਡਾਇਰੈਕਸ਼ਨਲ ਫਲੋ ਆਫ એનર્ਜੀ। ਦੂਜਾ ਬੱਚਿਓ ਉਹ ਹੈਗਾ ਕਿ ਹਰੇਕ ਟਰਾਂਸਫਰ ਦੇ ਵਿੱਚ ਜਦੋਂ ਸਪੋਜ਼ ਇੱਕ ਟ੍ਰੋਫਿਕ ਲੈਵਲ ਨੂੰ ਦੂਜੇ ਨੇ ਖਾ ਲਿਆ ਅਤੇ ਉਹਦੇ ਵਿੱਚ ਬੱਚਿਓ 80 to 90% ਆਫ ਦੀ એનર્ਜੀ ਉਹ ਜਿਹੜੀ ਹੁੰਦੀ ਆ ਉਹ ਲੋਸ ਹੋ ਜਾਂਦੀ ਹੈ। ਇਟ ਇਜ਼ ਲੋਸਟ ਐਂਡ ਇਹ ਹਰੇਕ ਟਰਾਂਸਫਰ ਦੇ ਹੁੰਦੀ ਹੈ। ਸੋ ਇਟ ਇਜ਼ ਐਟ ਈਚ ਟਰਾਂਸਫਰ। ਸੋ ਚਾਹੇ ਉਹ ਪਹਿਲੀ ਟਰਾਂਸਫਰ ਹੋਵੇ ਦਿਸ ਵਨ, either it can be the second transfer or the third transfer or the fourth transfer. So 80 to 90% ਜਿਹੜੀ ਹੈ એનર્ਜੀ ਉਹ ਖਰਾਬ ਹੋ ਜਾਂਦੀ ਹੈ ਐਂਡ ਇਸੇ 'ਤੇ ਹੀ ਬੇਸਡ ਆਪਣਾ 10% ਲਾਅ ਹੁੰਦਾ ਜਿਹੜਾ ਕਿ ਇਹ ਦੱਸਦਾ ਕਿ ਸਿਰਫ 10% એનર્ਜੀ ਹੀ ਅੱਗੇ ਟਰਾਂਸਫਰ ਹੁੰਦੀ ਹੈ, ਬਾਕੀ ਸਾਰੀ ਲਾਸ ਹੋ ਜਾਂਦੀ ਹੈ। ਸੋ ਅੱਗੇ ਬੱਚਿਓ ਹੈਗੀ ਆ ਕਿ ਜਿਹੜੀਆਂ ਸਮੋਲਰ ਫੂਡ ਚੇਨਸ ਨੇ, smaller food chains will provide greater available energy. ਸੋ ਉਹਦੇ 'ਚ ਕੀ ਹੋਏਗਾ ਕਿ ਜਿੰਨੀ ਫੂਡ ਚੇਨ ਛੋਟੀ ਹੋਏਗੀ ਉਨੀ ਉਹ ਜ਼ਿਆਦਾ એનર્ਜੀ ਅੱਗੇ ਪ੍ਰੋਵਾਈਡ ਕਰੇਗੀ ਨੈਕਸਟ ਜਿਹੜੀ ਫੂਡ ਚੇਨ ਹੈ ਉਹਨੂੰ। ਸੋ ਇਹਦਾ ਮਤਲਬ ਹੈ ਕਿ ਜਿੰਨੀ ਸ਼ਾਰਟਰ ਫੂਡ ਚੇਨ ਹੋਏਗੀ ਜਿੰਨੀ ਜਲਦੀ ਕਾਰਨੀਵੋਰ ਆ ਜਾਏਗਾ, ਮਤਲਬ ਟੌਪ ਕਾਰਨੀਵੋਰ ਆਪਾਂ ਪੜ੍ਹਿਆ ਕਿ T5 ਲੈਵਲ 'ਤੇ ਹੁੰਦਾ, ਪਰ ਹੋ ਸਕਦਾ T2 ਨੂੰ T5 ਲੈਵਲ ਖਾ ਜਾਵੇ, ਇਹ ਵੀ ਹੋ ਸਕਦਾ। ਸਪੋਜ਼ ਕਿ T1 ਲੈਵਲ 'ਤੇ ਹੈ, ਸਪੋਜ਼ ਵੀ ਹੈਵ T1 ਲੈਵਲ, ਦਿਸ ਇਜ਼ ਆਫ ਗ੍ਰਾਸ
Now we have T2 level, this is of goat, and T3 level comes with the tiger. ਜਿਹੜਾ ਟਾਈਗਰ ਹੈ ਉਹ ਗੋਟ ਨੂੰ ਖਾ ਲੈਂਦਾ। ਸੋ ਇਟ ਇਜ਼ ਅ ਵੈਰੀ ਸਮਾਲਰ ਫੂਡ ਚੇਨ। ਸੋ ਇੱਥੇ ਕੀ ਹੋਏਗਾ ਕਿ ਜ਼ਿਆਦਾ એનર્ਜੀ ਅੱਗੇ ਟਰਾਂਸਫਰ ਹੋਏਗੀ, ਇਨਵਾਇਰਮੈਂਟ ਦੇ ਵਿੱਚ ਘੱਟ ਰਿਲੀਜ਼ ਹੋਏਗੀ। ਸੋ ਗ੍ਰਾਸ ਨੂੰ ਗੋਟ ਨੇ ਖਾਧਾ, ਗੋਟ ਨੂੰ ਬਜਾਏ ਕਿ ਕੋਈ ਮੀਡੀਓਕਰ T3 ਲੈਵਲ 'ਤੇ ਖਾਂਦਾ, ਸਿੱਧਾ ਹੀ ਟਾਈਗਰ ਨੇ ਗੋਟ ਨੂੰ ਖਾ ਲਿਆ। ਐਂਡ ਗੋਟਸ ਦਾ ਜਿਹੜਾ ਬਾਇਓਮਾਸ ਹੁੰਦਾ ਉਹ ਕਾਫੀ ਜ਼ਿਆਦਾ ਹੁੰਦਾ। ਠੀਕ ਹੈ, ਇਨਵਾਇਰਮੈਂਟ ਦੇ ਵਿੱਚ ਜਿਹੜੀਆਂ ਲੋਅਰ ਲੈਵਲ ਦੇ ਕਾਰਨੀਵੋਰਸ ਨੇ ਉਹ ਕਾਫੀ ਜ਼ਿਆਦਾ ਹੁੰਦੇ ਨੇ। ਹਾਇਰ ਲੈਵਲ ਦੇ ਕਾਰਨੀਵੋਰਸ ਜਾਂ ਟੌਪ ਕਾਰਨੀਵੋਰਸ ਹਮੇਸ਼ਾ ਨੰਬਰ ਦੇ ਵਿੱਚ ਥੋੜ੍ਹੇ ਹੁੰਦੇ ਨੇ। ਇਹ ਯਾਦ ਰੱਖਿਓ, ਟਾਈਗਰ ਹਮੇਸ਼ਾ ਜੰਗਲ ਦੇ ਵਿੱਚ ਥੋੜ੍ਹੇ ਹੋਣਗੇ। ਠੀਕ ਆ, ਲਾਇਨਸ ਹਮੇਸ਼ਾ ਥੋੜ੍ਹੇ ਹੋਣਗੇ, ਦੈਟਸ ਵਾਈ ਦੇ ਆਰ ਔਨ ਦਾ ਟੌਪ। ਠੀਕ ਹੈ, ਜਿਹੜੇ ਨੀਚੇ ਵਾਲੇ ਕਾਰਨੀਵੋਰਸ ਹੋਣਗੇ, ਚਾਹੇ ਡੀਅਰ ਹੈ ਚਾਹੇ ਗੋਟ ਹੈ, ਜਿਹੜੇ ਹਰਬੀਵੋਰਸ ਨੇ, ਇਹਨਾਂ ਦੀ ਜਿਹੜੀ ਅਮਾਊਂਟ ਹੈ ਉਹ ਹਮੇਸ਼ਾ ਜ਼ਿਆਦਾ ਹੋਏਗੀ। ਠੀਕ ਹੈ, ਸੋ ਜਿਹੜੇ ਟਾਈਗਰਸ ਆ ਉਹ ਸਿੱਧਾ ਹੀ ਫਲੈਸ਼ ਖਾ ਕੇ ਜ਼ਿਆਦਾ એનર્ਜੀ ਲੈ ਸਕਦੇ ਆ। ਇੱਕ ਗੱਲ ਬੱਚੇ ਹੋਰ ਹੁੰਦੀ ਆ ਕਿ ਜਿਹੜੀਆਂ ਫੂਡ ਚੇਨਸ ਕਾਰਨੀਵੋਰਸ ਹੁੰਦੀਆਂ ਨੇ, ਜਦੋਂ ਕਾਰਨੀਵੋਰਸ ਟਰਾਂਸਫਰ ਹੁੰਦੀ ਹੈ ਤਾਂ એનર્ਜੀ ਜ਼ਿਆਦਾ ਅੱਗੇ ਟਰਾਂਸਫਰ ਹੁੰਦੀ ਹੈ। ਜਦੋਂ ਇੱਕ ਗ੍ਰਾਸ ਤੋਂ ਜਾਂ ਆਟੋਟ੍ਰੋਫਿਜ਼ਮ ਤੋਂ ਜਾਂ ਪ੍ਰੋਡਿਊਸਰ ਤੋਂ એનર્ਜੀ T2 ਦੇ ਵਿੱਚ ਜਾਣੀ ਹੈ, T2 ਲੈਵਲ 'ਚ, ਜਿਹੜਾ ਕਿ ਇੱਕ ਹਰਬੀਵੋਰ ਹੈ, ਉੱਥੇ ਬੱਚੇ ਉਹ ਘੱਟ એનર્ਜੀ ਟਰਾਂਸਫਰ ਹੁੰਦੀ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਜੇ ਤੁਸੀਂ ਫਲੈਸ਼ ਖਾਂਦੇ ਹੋ ਜਾਂ ਜਿਹੜਾ ਐਨੀਮਲ ਫਲੈਸ਼ ਖਾ ਸਕਦਾ ਉਹ ਕਾਰਨੀਵੋਰ ਹੈ, ਉੱਥੇ ਜ਼ਿਆਦਾ એનર્ਜੀ ਤੁਸੀਂ ਲੈ ਸਕਦੇ ਹੋ ਉਹਦੇ ਤੋਂ। ਸੋ ਜਿਹੜੀ ਟਰਾਂਸਫਰਡ એનર્ਜੀ ਹੈ ਇਨ ਦਾ ਕੇਸ ਆਫ ਕਾਰਨੀਵੋਰਸ ਈਟਿੰਗ, ਉਹਦੇ ਵਿੱਚ ਜ਼ਿਆਦਾ એનર્ਜੀ ਅੱਗੇ ਚਲੀ ਜਾਂਦੀ ਹੈ। ਇਟ ਕੈਨ ਬੀ ਮੋਰ ਦੈਨ 10%। ਇਹਦਾ ਮਤਲਬ 10% ਲਾਅ ਹਮੇਸ਼ਾ ਇਹੀ ਨਹੀਂ ਦੱਸਦਾ ਕਿ ਸਿਰਫ 10% એનર્ਜੀ ਹੀ ਅੱਗੇ ਜਾਣੀ ਹੈ। ਇਟ ਕੈਨ ਬੀ ਲਾਈਕ 15%, ਇਟ ਕੈਨ ਬੀ 80%, ਐਂਡ ਇਨ ਲਾਈਕ ਕਾਰਨੀਵੋਰਸ ਟਰਾਂਸਫਰਸ, ਜਿਹੜੇ ਕਿ ਫਲੈਸ਼ ਈਟਿੰਗ ਟਰਾਂਸਫਰ ਹੁੰਦੀ ਹੈ, ਉੱਥੇ ਕਈ ਵਾਰ ਇਟ ਕੈਨ ਰੀਚ ਅਪ ਟੂ ਲਾਈਕ 20%। ਸੋ ਤਾਂ ਹੀ ਆਪਾਂ ਇੱਥੇ ਲਿਖਿਆ 80 to 90% ਆਫ ਦੀ એનર્ਜੀ ਇਜ਼ ਲੋਸਟ ਐਟ ਈਚ ਟਰਾਂਸਫਰ। ਸੋ ਆਈ ਹੋਪ ਕਿ ਤੁਸੀਂ ਸਮਝ ਗਏ ਹੋ। ਨੈਕਸਟ ਬੱਚਿਓ, ਅੱਗੇ ਜੇ ਚੱਲੀਏ, ਜਿਹੜੇ ਓਮਨੀਵੋਰਸ ਨੇ ਬੱਚਿਓ, ਉਹ ਇੱਕ ਲੈਵਲ ਤੋਂ ਜ਼ਿਆਦਾ ਟ੍ਰੋਫਿਕ ਲੈਵਲਸ 'ਤੇ ਆ ਸਕਦੇ ਨੇ। ਇਹਦਾ ਮਤਲਬ ਹੈ ਜਿਹੜੇ ਓਮਨੀਵੋਰਸ ਨੇ ਉਹ ਕਿਤੇ ਵੀ ਆ ਸਕਦੇ ਨੇ। ਉਹਨਾਂ ਦਾ T2 ਲੈਵਲ ਵੀ ਹੋ ਸਕਦਾ, ਇਟ ਕੈਨ ਬੀ T3 ਲੈਵਲ ਆਲਸੋ, ਕਿਉਂਕਿ ਉਹ ਪਲਾਂਟਸ ਵੀ ਖਾ ਸਕਦੇ ਨੇ, ਉਹ ਫਲੈਸ਼ ਵੀ ਖਾ ਸਕਦੇ ਆ। ਸੋ ਦੇ ਕੈਨ ਕਮ ਅੰਡਰ ਐਨੀ ਟ੍ਰੋਫਿਕ ਲੈਵਲ। ਪਰ ਜਿਹੜੇ ਅਪਰ ਲੈਵਲਸ ਨੇ ਉੱਥੇ ਨਹੀਂ ਆ ਸਕਦੇ। ਜਿਹੜੇ ਪਿਓਰਲੀ ਕਾਰਨੀਵੋਰਸ ਨੇ ਜਾਂ ਟੌਪ ਕਾਰਨੀਵੋਰਸ ਹੈ T4 T5, ਉੱਥੇ ਓਮਨੀਵੋਰ ਨਹੀਂ ਆ ਸਕਦੇ। ਇਟ ਕੈਨ ਕਮ ਅੰਡਰ ਲਾਈਕ T2 ਔਰ ਦੇ ਕੈਨ ਕਮ ਅੰਡਰ T3 ਇਨ ਅ ਫੂਡ ਚੇਨ। ਚਲੋ ਬੱਚਿਓ, ਇੱਕ ਸਿੰਪਲ ਜੀ ਐਗਜ਼ਾਮਪਲ ਨਾਲ ਆਪਾਂ ਇੱਕ ਫੂਡ ਚੇਨ ਬਣਾਉਂਦੇ ਹਾਂ। ਸਪੋਜ਼ ਵੀ ਹੈਵ ਅ ਪਲਾਂਟ ਐਂਡ ਦੈਨ ਪਲਾਂਟ ਨੂੰ ਹੌਲੀ ਹੌਲੀ ਖਾ ਜਾਂਦਾ ਗ੍ਰਾਸ ਹੌਪਰ, ਐਂਡ ਗ੍ਰਾਸ ਹੌਪਰ ਨੂੰ ਖਾ ਲੈਂਦਾ ਇੱਕ ਫਰੋਗ। ਸੇਮ ਐਗਜ਼ਾਮਪਲ, ਫਰੋਗ ਨੂੰ ਖਾ ਲੈਂਦਾ ਸਨੇਕ ਐਂਡ ਦੈਟ ਇਜ਼ ਈਟਨ ਬਾਏ ਈਗਲ। ਓਕੇ ਬੱਚਿਓ, ਜਿਹੜੀ ਇਹ ਫੂਡ ਚੇਨ ਹੈ, ਹੁਣ ਇਹਦੇ ਵਿੱਚ ਜਿਹੜੇ ਪਲਾਂਟਸ ਨੇ ਦੇ ਆਰ ਦੀ ਪ੍ਰੋਡਿਊਸਰਸ, grasshoppers are the primary consumers, frogs are the secondary consumers, these are the tertiary consumers, and these are the quaternary consumers or the top consumers. So ਇਹ ਇੱਕ ਬੱਚਿਓ ਐਗਜ਼ਾਮਪਲ ਸੀ ਛੋਟੀ ਜੀ ਫੂਡ ਚੇਨ ਦੀ। ਸੋ ਤੁਸੀਂ ਜਦੋਂ ਵੀ ਫੂਡ ਚੇਨ ਨੂੰ ਐਕਸਪਲੇਨ ਕਰਨਾ ਹੈ ਉੱਥੇ ਐਗਜ਼ਾਮਪਲ ਜ਼ਰੂਰ ਦੇਣੀ ਹੈ। ਓਕੇ ਬੱਚਿਓ, ਸੋ ਇਸ ਤੋਂ ਬਾਅਦ ਜਿਹੜਾ ਨੈਕਸਟ ਪਾਰਟ ਹੈਗਾ ਉਹ ਹੈਗਾ ਵੀ ਫੂਡ ਚੇਨ ਦੀਆਂ ਟਾਈਪਸ ਕਿਹੜੀਆਂ ਕਿਹੜੀਆਂ। ਦਿਸ ਇਜ਼ ਵੈਰੀ ਇੰਪੋਰਟੈਂਟ ਪਾਰਟ। ਟਾਈਪਸ ਆਫ ਫੂਡ ਚੇਨ, ਸੋ ਇਹ ਕਾਫੀ ਇੰਪੋਰਟੈਂਟ ਹੈ। ਇਹਦੇ ਵਿੱਚ ਸਭ ਤੋਂ ਪਹਿਲੀ ਬੱਚਿਓ ਜਿਹੜੀ ਟਾਈਪ ਹੈਗੀ ਆ ਉਹ ਹੈਗੀ ਹੈ ਗ੍ਰੇਜ਼ਿੰਗ ਟਾਈਪ ਆਫ ਫੂਡ ਚੇਨਸ। ਸੋ ਦੇ ਕੈਨ ਬੀ ਗ੍ਰੇਜ਼ਿੰਗ ਫੂਡ ਚੇਨਸ। ਸੈਕਿੰਡ ਟਾਈਪ ਕੈਨ ਬੀ detritus food chain.
ਸੋ ਬੱਚਿਓ ਇੱਥੇ ਗ੍ਰੇਜ਼ਿੰਗ ਫੂਡ ਚੇਨ ਹੈਗੀਆਂ ਜਿਹੜੀਆਂ ਗ੍ਰੇਜ਼ਿੰਗ ਮਤਲਬ ਜਿਹੜੀਆਂ ਘਾਹ ਤੋਂ ਸ਼ੁਰੂ ਹੋਣਗੀਆਂ, ਗ੍ਰਾਸਿਸ ਤੋਂ ਸ਼ੁਰੂ ਹੋਣਗੀਆਂ, ਇਹ ਫਾਈਟੋਪਲੈਂਕਟਨ ਤੋਂ ਸ਼ੁਰੂ ਹੋ ਸਕਦੀਆਂ, ਇਹ ਟਰੀਜ਼ ਤੋਂ ਸ਼ੁਰੂ ਹੋ ਸਕਦੀਆਂ। ਸੋ ਗ੍ਰੇਜ਼ ਦਾ ਮਤਲਬ ਹੈ ਕਿ ਇਹ ਆਟੋਟ੍ਰੋਫਸ ਤੋਂ ਹੀ ਸ਼ੁਰੂ ਹੋਣਗੀਆਂ, ਠੀਕ ਹੈ। ਪਰ ਜਿਹੜੀ ਡੈਟਰੀਟਸ ਫੂਡ ਚੇਨ ਹੈ, ਡੈਟਰੀਟਸ ਵਿਲ ਸਟਾਰਟ ਫਰੋਮ ਦੀ ਡੈਡ ਆਰਗੈਨਿਕ ਮੈਟਰ। ਸੋ ਇਹ ਆਪਾਂ ਅੱਗੇ ਪੜ੍ਹਾਂਗੇ ਕਿ ਇਹਨਾਂ ਦੀਆਂ ਫਰਦਰ ਐਗਜ਼ਾਮਪਲਸ ਕਿਹੜੀਆਂ। ਸੋ ਬੱਚਿਓ ਜੇ ਆਪਾਂ ਸ਼ੁਰੂ ਕਰੀਏ ਵਿਦ ਦੀ ਵੈਰੀ ਫਸਟ ਟਾਈਪ ਦ ਗ੍ਰੇਜ਼ਿੰਗ ਫੂਡ ਚੇਨ। ਇਹ ਬੱਚਿਓ ਅੱਗੇ ਦੋ ਟਾਈਪ ਦੀ ਹੋ ਸਕਦੀ ਹੈ। ਸਭ ਤੋਂ ਪਹਿਲੀ, ਇਟ ਕੈਨ ਬੀ ਪ੍ਰੀਡੇਟਰੀ ਫੂਡ ਚੇਨ। ਸੋ ਗ੍ਰੇਜ਼ਿੰਗ ਦੇ ਅੰਡਰ ਪਹਿਲੀ ਟਾਈਪ ਹੈ ਪ੍ਰੀਡੇਟਰੀ ਫੂਡ ਚੇਨ। ਦੂਜੀ ਟਾਈਪ ਹੋ ਸਕਦੀ ਹੈ ਪੈਰਾਸਿਟਿਕ ਫੂਡ ਚੇਨ। ਸੋ ਇਹ ਦੋ ਟਾਈਪਸ ਦੀਆਂ ਗ੍ਰੇਜ਼ਿੰਗ ਫੂਡ ਚੇਨਸ ਹੋ ਸਕਦੀਆਂ। ਸੋ ਬੱਚਿਓ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਹੁਣ ਸ਼ੁਰੂ ਕਰਨ ਲੱਗੇ ਹਾਂ ਗ੍ਰੇਜ਼ਿੰਗ ਦੀ ਪ੍ਰੀਡੇਟਰੀ ਟਾਈਪ ਦੀ ਫੂਡ ਚੇਨ। ਸੋ ਆਈ ਐਮ ਸਟਾਰਟਿੰਗ ਵਿਦ 1A। ਨਾ ਬੱਚਿਓ ਜਿਹੜੀਆਂ ਪ੍ਰੀਡੇਟਰੀ ਫੂਡ ਚੇਨਸ ਨੇ ਇਹ ਅੱਗੇ ਫਰਦਰ ਤਿੰਨ ਟਾਈਪ ਦੀਆਂ ਹੋ ਸਕਦੀਆਂ। ਸੋ ਆਈ ਐਮ ਟੇਕਿੰਗ ਸਮੋਲ a ਫॉर ਦਿਸ। ਸਭ ਤੋਂ ਪਹਿਲੀ ਟਾਈਪ ਹੈ ਜਿਹੜੀ ਉਹ ਹੈਗੀ ਬੱਚਿਓ grassland ecosystem food chain. So this is the very first type of predatory food chain under grazing. ਇਹ ਸਟਾਰਟ ਹੋਏਗੀ ਬੱਚਿਓ ਕਿਉਂਕਿ it is a grassland ecosystem food chain. So it will start with grass. So we have grass. Grass ਨੂੰ ਖਾ ਲਿਆ ਕਿਸੇ insect ਨੇ, insect ਨੂੰ ਖਾ ਲਿਆ suppose frog ਨੇ, ਐਂਡ ਫਰੋਗ ਨੂੰ ਖਾ ਲਿਆ ਸਨੇਕ ਨੇ ਸਿੰਪਲੀ, ਐਂਡ ਸਨੇਕ ਨੂੰ ਖਾ ਲਿਆ ਈਗਲ। ਸੋ ਇਹ ਹੋ ਗਈ ਗ੍ਰਾਸਲੈਂਡ ਈਕੋਸਿਸਟਮ ਫੂਡ ਚੇਨ। ਸੋ ਜਦੋਂ ਵੀ ਇਹਦੀ ਐਗਜ਼ਾਮਪਲ ਆਉਂਦੀ ਹੈ ਗੋ ਫॉर ਦਿਸ ਐਗਜ਼ਾਮਪਲ। ਨਾਓ ਦ ਬੀ ਪਾਰਟ, ਸੋ ਆਈ ਸ਼ੁਡ ਟੇਕ ਸਮੋਲ ਬੀ। ਸੋ ਇਹ ਬੱਚਿਓ ਆਉਂਦੀ ਆ ਪੌਂਡ ਈਕੋਸਿਸਟਮ ਫੂਡ ਚੇਨ। ਸੋ ਦਿਸ ਇਜ਼ ਇਨ ਦਾ ਪੌਂਡ। ਸੋ ਇਹ ਜਿਹੜੀ ਚੇਨ ਹੈਗੀ ਆ ਬੱਚਿਓ ਇਟ ਵਿਲ ਸਟਾਰਟ ਵਿਦ ਸਪੋਜ਼ ਫਾਈਟੋਪਲੈਂਕਟਨ। ਸੋ ਕਿਉਂਕਿ ਪੌਂਡ ਦੇ ਵਿੱਚ ਇਹ ਸ਼ੁਰੂ ਹੋਏਗੀ ਫਾਈਟੋਪਲੈਂਕਟਨ ਤੋਂ। ਫਾਈਟੋਪਲੈਂਕਟਨ ਨੂੰ ਖਾ ਲੈਣਗੇ ਜ਼ੂ ਪਲੈਂਕਟਨਸ। ਜ਼ੂ ਪਲੈਂਕਟਨ ਨੂੰ ਖਾ ਲੇਗੀ ਸਮੋਲ ਫਿਸ਼, ਐਂਡ ਸਮੋਲ ਫਿਸ਼ ਨੂੰ ਖਾ ਲੇਗੀ ਲਾਰਜ ਫਿਸ਼, ਐਂਡ ਲਾਰਜ ਫਿਸ਼ will be eaten by suppose any of the predatory bird. It can be the eagle again. So ਤੁਸੀਂ ਕੁਛ ਹੋਰ ਵੀ ਲਿਖ ਸਕਦੇ ਹੋ। So this is the pond ecosystem food chain. Next type, so it is the C type. It is called as the forest ecosystem food chain. ਸੋ ਬੱਚਿਓ ਆਪਾਂ ਤਿੰਨੇ ਟਾਈਪ ਦੇ ਸਿਸਟਮਸ ਇੱਥੇ ਪੜ੍ਹ ਲਏ। ਜਿੰਨੇ ਵੀ ਈਕੋਸਿਸਟਮ ਹੁੰਦੇ ਆ ਗ੍ਰਾਸਲੈਂਡਸ ਹੋ ਸਕਦੇ ਆ, they can be pond ecosystems, they can be forest ecosystems. So forest ਦੀ ਜਿਹੜੀ ecosystem ਹੈ ਬੱਚਿਓ it starts with, ਇਹ ਕਿੱਥੋਂ ਸ਼ੁਰੂ ਹੋਏਗਾ, it will be with the trees. So trees ਦੇ ਉੱਪਰ ਬੱਚਿਓ ਬਹੁਤ ਸਾਰੇ phytophagous insects, ਬਹੁਤ ਸਾਰੇ insects ਉਹਨੂੰ ਖਾ ਸਕਦੇ ਆ ਟਰੀਜ਼ ਨੂੰ। ਸੋ ਉਹਨਾਂ ਇਨਸੈਕਟਸ ਨੂੰ ਸਪੋਜ਼ ਲਿਜ਼ਰਡ ਖਾ ਲੈਂਦੀ ਹੈ ਜਾਂ ਬਰਡ ਖਾ ਲੈਂਦੇ ਆ, ਐਂਡ ਲਿਜ਼ਰਡ ਨੂੰ ਅੱਗੇ ਕੋਈ ਈਗਲ ਖਾ ਲੈਂਦੀ ਹੈ ਸਪੋਜ਼। ਸੋ ਦਿਸ ਇਜ਼ ਦਾ ਫੋਰੈਸਟ ਈਕੋਸਿਸਟਮ। ਸੋ ਇਹ ਬੱਚਿਓ ਤਿੰਨ ਟਾਈਪ ਦੀਆਂ ਪ੍ਰੀਡੇਟਰੀ ਫੂਡ ਚੇਨਸ ਹੋ ਸਕਦੀਆਂ। ਇਸ ਤੋਂ ਬਾਅਦ ਬੱਚਿਓ ਜਿਹੜੀ ਸੈਕਿੰਡ ਕੈਟਾਗਰੀ ਹੈਗੀ ਹੈ that is the parasitic food chain. So I am starting with B, and this is the parasitic food chain. ਹੁਣ ਬੱਚਿਓ ਜਿਹੜੀ parasitic food chain ਹੈ ਇਹ grasses ਤੋਂ ਸ਼ੁਰੂ ਹੋਏਗੀ। It will begin with the producers, and ਦੇਖਦੇ ਹਾਂ ਆਪਾਂ ਅੱਗੇ ਕਿੱਦਾਂ ਚੱਲਦੀ ਹੈ। Suppose we have grass. ਗ੍ਰਾਸ ਨੂੰ ਖਾ ਲਿਆ ਕਿਸੇ ਵੀ ਹਰਬੀਵੋਰ ਨੇ, ਸਪੋਜ਼ ਇਟ ਇਜ਼ ਕਾਓ, ਬਫਲੋ ਜਾਂ ਗੋਟ ਜਾਂ ਕੋਈ ਵੀ। ਸੋ ਇਟ ਇਜ਼ ਸਪੋਜ਼ ਇਟ ਇਜ਼ ਕਾਓ, ਉਹਨੇ ਖਾ ਲਿਆ।
ਹੁਣ ਜਿਹੜੀ ਬੱਚੇ ਇਹ ਕਾਓ ਹੈ, ਇਹਦੇ ਉੱਪਰ ਫਲੀਜ਼ ਪੈ ਗਈਆਂ ਨੇ, ਠੀਕ ਹੈ। ਸੋ ਜਿਹੜੀਆਂ ਇਹ ਫਲੀਜ਼ ਹੈ, ਜਿਹੜੇ ਉਹਦੇ ਚਿੱਚੜ ਨੇ ਜਾਂ ਉਹਦੇ ਲਾਈਕ ਜੂਆਂ ਪੈ ਗਈਆਂ, ਐਨੀਥਿੰਗ ਇਟ ਕੈਨ ਬੀ, ਉਹਦੇ ਉੱਪਰ ਪ੍ਰੋਟੋਜ਼ੋਨਸ ਪੈ ਗਏ ਨੇ। ਸੋ ਪ੍ਰੋਟੋਜ਼ੋਨਸ ਫਲੀਜ਼ ਦੇ ਉੱਪਰ ਪੈ ਜਾਂਦੇ ਆ ਐਜ਼ ਪੈਰਾਸਾਈਟਸ। ਨਾ ਪ੍ਰੋਟੋਜ਼ੋਨਸ ਦੇ ਉੱਤੇ ਬੈਕਟੀਰੀਆ ਆ ਗਏ ਨੇ, ਬੈਕਟੀਰੀਆ ਦੇ ਉੱਪਰ ਬੱਚਿਓ ਵਾਇਰਸਿਸ ਪੈ ਗਈਆਂ ਨੇ। ਸੋ ਇਹ ਜਿਹੜੀ ਫੂਡ ਚੇਨ ਬਣੀ ਆ, ਦਿਸ ਇਜ਼ ਕਾਲਡ ਐਜ਼ ਦੀ ਪੈਰਾਸਿਟਿਕ ਫੂਡ ਚੇਨ। ਸੋ ਇਹ ਪੈਰਾਸਾਈਟਸ ਨੇ, ਫਲੀਜ਼ ਕਾਓ ਦੇ ਉੱਤੇ ਪੈ ਗਈਆਂ, ਪ੍ਰੋਟੋਜ਼ੋਨਸ ਫਲੀਜ਼ 'ਤੇ ਪੈ ਗਏ ਨੇ, ਬੈਕਟੀਰੀਆ ਪ੍ਰੋਟੋਜ਼ੋਨਸ 'ਤੇ ਪੈ ਗਏ ਨੇ, ਅਤੇ ਵਾਇਰਸ ਬੈਕਟੀਰੀਆ 'ਤੇ ਪੈ ਗਈ ਹੈ। ਸੋ ਅਲਟੀਮੇਟਲੀ ਸੋ ਇਟ ਇਜ਼ ਅ ਪੈਰਾਸਿਟਿਕ ਫੂਡ ਚੇਨ। ਸੋ ਇੱਥੇ ਇੱਕ ਪੈਰਾਸਾਈਟ ਦੂਜੇ ਪੈਰਾਸਾਈਟ ਦੇ ਉੱਤੇ ਪੈ ਗਿਆ, ਬੈਕਟੀਰੀਆ ਫਿਰ ਪ੍ਰੋਟੋਜ਼ੋਨਸ 'ਤੇ ਪੈ ਗਏ ਨੇ, ਇਹ ਵੀ ਦੋਵੇਂ ਹੀ ਪੈਰਾਸਾਈਟ ਨੇ। ਵਾਇਰਸ ਬੈਕਟੀਰੀਆ ਦੇ ਉੱਪਰ ਪੈ ਗਈ ਹੈ। ਐਂਡ ਜਿਹੜੀ ਇੱਦਾਂ ਦੀ ਲਾਈਕ ਪੈਰਾਸਾਈਟ ਦੇ ਉੱਪਰ ਪੈਰਾਸਾਈਟ ਪੈਣਾ ਹੈ, ਇਹਦਾ ਜਿਹੜਾ ਫਿਨੋਮੀਨਨ ਹੈ, ਇਟ ਇਜ਼ ਕਾਲਡ ਐਜ਼ ਹਾਈਪਰ ਪੈਰਾਸਿਟਿਜ਼ਮ। ਸੋ ਇਹ ਬੱਚਿਓ ਇੱਕ ਬੜਾ ਇੰਪੋਰਟੈਂਟ ਟਰਮ ਹੈ, ਜਿਹੜਾ ਕਿ ਆਪਾਂ ਪੈਰਾਸਿਟਿਜ਼ਮ ਦੇ ਵਿੱਚ ਇੰਟਰ ਸਪੈਸੀਫਿਕ ਇੰਟਰੈਕਸ਼ਨਸ ਦੇ ਵਿੱਚ ਪੜ੍ਹਿਆ ਸੀ। ਸੋ ਪੈਰਾਸਾਈਟ ਦੇ ਉੱਪਰ ਪੈਰਾਸਾਈਟ ਪੈਣਾ, ਇਟ ਇਜ਼ ਹਾਈਪਰ ਪੈਰਾਸਿਟਿਜ਼ਮ। ਸੋ ਬੱਚਿਓ ਦੈਟ ਵਾਜ਼ ਦੀ ਟਾਈਪ ਆਫ ਦੀ ਪੈਰਾਸਿਟਿਕ ਫੂਡ ਚੇਨ। ਸੋ ਇਹਦੇ ਵਿੱਚ ਬੱਚਿਓ ਤੁਸੀਂ ਅੱਗੇ ਐਗਜ਼ਾਮਪਲਸ ਦੇ ਸਕਦੇ ਹੋ, ਜਿੱਦਾਂ ਮੈਨਗ੍ਰੋਵ ਲੀਵਸ ਦੀ ਐਗਜ਼ਾਮਪਲ ਹੈਗੀ ਆ ਪੈਰਾਸਿਟਿਕ ਫੂਡ ਚੇਨ ਦੇ ਵਿੱਚ। ਸੋ ਇਸ ਐਗਜ਼ਾਮਪਲ ਦੇ ਵਿੱਚ ਕੀ ਆ ਕਿ ਜਿਹੜੇ ਮੈਨਗ੍ਰੋਵ ਦੇ ਟਰੀਜ਼ ਨੇ ਬੱਚਿਓ, ਇਹਦੇ ਜਦੋਂ ਪੱਤੇ ਝੜਦੇ ਨੇ ਤਾਂ ਕੀ ਹੁੰਦਾ ਹੈ ਕਿ ਜਿਹੜੇ ਮੈਨਗ੍ਰੋਵ ਟਰੀਜ਼ ਨੇ ਇਹ ਕਾਫੀ ਹਾਈ ਸੋਲਟ ਕੰਸਨਟ੍ਰੇਸ਼ਨ ਦੇ ਵਿੱਚ ਰਹਿਣ ਵਾਲੇ ਪਲਾਂਟਸ ਹੁੰਦੇ ਨੇ। ਐਂਡ ਇਹ ਸਾਊਥ ਫਲੋਰੀਡਾ ਦੇ ਵਿੱਚ ਜ਼ਿਆਦਾ ਪਾਏ ਜਾਂਦੇ ਨੇ। ਐਂਡ ਕੀ ਦੇਖਿਆ ਗਿਆ ਕਿ ਜਦੋਂ ਇਹਦੇ ਬੱਚਿਓ ਪੱਤੇ ਝੜਦੇ ਨੇ ਤਾਂ ਉਹਦੇ ਉੱਤੇ ਬਹੁਤ ਸਾਰੀਆਂ ਫੰਗਸ ਦੀਆਂ ਟਾਈਪਸ, ਬੈਕਟੀਰੀਆ ਅਤੇ ਪ੍ਰੋਟੋਜ਼ੋਆ ਉਹਦੇ ਉੱਪਰ ਅਟੈਚਡ ਹੁੰਦੇ ਨੇ। ਇਹਦਾ ਮਤਲਬ ਉਹਦੇ ਉੱਤੇ ਪੈਰਾਸਾਈਟਸ ਪਏ ਹੁੰਦੇ ਨੇ। ਸੋ ਜਿਹੜੇ ਇਹ ਟਰੀਜ਼ ਨੇ, ਇਹਨਾਂ ਦੇ ਲੀਵਸ ਜਦੋਂ ਝੜਦੇ ਆ ਤਾਂ ਉਹਦੇ ਉੱਤੇ ਯੂ ਕੈਨ ਹੈਵ ਦੀ ਫੰਜਾਈ, ਦੇ ਕੈਨ ਬੀ ਬੈਕਟੀਰੀਆ, ਦੇ ਕੈਨ ਬੀ ਪ੍ਰੋਟੋਜ਼ੋਨਸ। ਐਂਡ ਜਦੋਂ ਇਹ ਪੌਂਡ ਦੇ ਵਿੱਚ ਗਿਰ ਜਾਂਦੇ ਆ, ਜਿੱਥੇ ਇਹ ਉੱਗੇ ਹੁੰਦੇ ਨੇ ਮੈਨਗ੍ਰੋਵ ਟਰੀਜ਼, ਤਾਂ ਉਹਦੇ ਉੱਤੇ ਬੱਚੇ ਉਹ ਬਹੁਤ ਸਾਰੇ ਕੋਪੇਪੋਡਸ ਫੀਡ ਕਰਦੇ ਆ। ਐਂਡ ਜਿਹੜੇ ਕੋਪੇਪੋਡ ਹੁੰਦੇ ਨੇ ਇਹ ਸ਼ਰਿੰਪਸ ਨੂੰ ਖਾਂਦੇ ਨੇ। ਸੋ ਜਿਹੜੀਆਂ ਸ਼ਰਿੰਪਸ ਨੇ ਇਹ ਕੋਪੇਪੋਡ ਦਾ ਫੂਡ ਨੇ। ਐਂਡ ਜਿਹੜੀ ਫੰਜਾਈ ਹੈਗੀ ਆ ਜਾਂ ਬੈਕਟੀਰੀਆ ਨੇ ਜਾਂ ਪ੍ਰੋਟੋਜ਼ੋਨਸ ਨੇ, ਉਹ ਸਾਰੇ ਹੀ ਉਸ ਪਾਣੀ ਦੇ ਵਿੱਚ ਮਿਕਸ ਹੋ ਜਾਂਦੇ ਨੇ। ਅਤੇ ਅਲਟੀਮੇਟਲੀ ਇੱਕ ਉੱਥੇ ਜਿਹੜਾ ਸਿਸਟਮ ਬਣਦਾ ਉਹਦੇ ਵਿੱਚ ਫਿਸ਼ਿਜ਼ ਵੀ ਇਨਵੋਲਵਡ ਨੇ, ਉਹਦੇ 'ਚ ਕਰੈਬਸ ਵੀ ਨੇ, ਉਹ 'ਚ ਐਮਫੀਪੋਡਸ ਵੀ ਨੇ, ਫਾਈਟੋਪਲੈਂਕਟਨ ਵੀ ਨੇ। ਇਹ ਸਾਰੀਆਂ ਚੀਜ਼ਾਂ ਹੀ ਅਲਟੀਮੇਟਲੀ ਉਸ ਪੌਂਡ ਦੇ ਵਿੱਚ ਇਕੱਠੀਆਂ ਹੋ ਜਾਂਦੀਆਂ। ਐਂਡ ਉਹਨਾਂ ਨੂੰ ਛੋਟੇ ਛੋਟੇ ਕਾਰਨੀਵੋਰਸ ਜਿੱਦਾਂ ਚਿੜੀਆਂ ਨੇ ਉਹ ਇਹਨਾਂ ਨੂੰ ਖਾ ਸਕਦੀਆਂ, ਕੋਪੇਪੋਡਸ ਨੂੰ, ਸ਼ਰਿੰਪਸ ਨੂੰ। ਦੈਨ ਜਿਹੜੇ ਬਰਡਸ ਨੇ ਉਹਨਾਂ ਨੂੰ ਅੱਗੇ ਲਾਰਜ ਕਾਰਨੀਵੋਰਸ ਨੇ ਜਿੱਦਾਂ ਕਿ ਵਲਚਰਸ ਹੋ ਗਈਆਂ, ਇਹ ਖਾ ਸਕਦੀਆਂ। ਜਾਂ ਫਿਸ਼ ਈਟਿੰਗ ਬਰਡਸ ਜਿਹੜੇ ਹੈਗੇ ਨੇ ਉਹ ਫਿਸ਼ਿਜ਼ ਨੂੰ ਖਾ ਸਕਦੇ ਆ, ਬਰਡਸ ਨੂੰ ਅੱਗੇ ਹਾਰ ਐਨੀਮਲਸ ਖਾ ਸਕਦੇ ਆ। ਸੋ ਇਹ ਇੱਕ ਟਾਈਪ ਦੀ ਬੱਚਿਓ ਡੈਟਰੀਟਸ ਜਿਹੜੀ ਹੈਗੀ ਆ ਫੂਡ ਚੇਨ ਦੀ ਐਗਜ਼ਾਮਪਲ ਹੈ, ਵਿਚ ਇਜ਼ ਦੀ ਮੈਨਗ੍ਰੋਵ ਲੀਵਸ। ਸੋ ਇਹ ਕਿੱਥੋਂ ਸ਼ੁਰੂ ਹੁੰਦੀ ਹੈ? ਇਟ ਸਟਾਰਟਸ ਵਿਦ ਦੀ ਡੈਡ ਲੀਵਸ। ਸੋ ਇਹ ਬੱਚਿਓ ਜਿਹੜੀ ਟਾਈਪ ਹੈਗੀ ਆ, ਦਿਸ ਇਜ਼ ਦੀ ਸੈਕਿੰਡ ਟਾਈਪ, ਜਿਹਦੇ ਵਿੱਚ ਆਪਾਂ ਪੜ੍ਹਿਆ ਸੀਗਾ ਕਿ ਯੂ ਹੈਵ ਲਾਈਕ ਫਸਟ type was the predatory food chains under the grazing type, and second type ਸੀਗੀ ਜਿਹੜੀ that was the detritus food chain, and mangrove leaves ਇਹਦੀ example ਆ। So this will come under the detritus food
ਚੇਨ। ਸੋ ਬੱਚਿਓ ਜਿਹੜੀ ਡੈਟਰੀਟਸ ਫੂਡ ਚੇਨ ਹੈ ਇਹ ਹਮੇਸ਼ਾ ਹੀ ਇੱਕ ਡੈਡ ਆਰਗੈਨਿਕ ਮੈਟਰ ਤੋਂ ਸ਼ੁਰੂ ਹੋਏਗੀ, ਠੀਕ ਹੈ। ਸੋ ਇਹਦੇ 'ਚ ਜਿਹੜੇ ਪ੍ਰਾਇਮਰੀ ਕੰਜ਼ਿਊਮਰਸ ਹੋਣਗੇ ਦੋਜ਼ ਵਿਲ ਬੀ ਦ ਡੈਟਰੀਵੋਰਸ, ਠੀਕ ਹੈ। ਉਹ ਸੈਪਰੋਫਾਈਟਸ ਹੋਣਗੇ, ਉਹ ਪ੍ਰੋਟੋਜ਼ੋਨਸ ਬੈਕਟੀਰੀਆ ਜਾਂ ਫੰਗਸ ਹੋ ਸਕਦੀ ਹੈ, ਉਹਨਾਂ ਦੇ ਉੱਪਰ ਫਿਰ ਬਾਕੀ ਐਨੀਮਲਸ ਰਹਿਣਗੇ, ਜਿਵੇਂ ਕਿ ਆਪਾਂ ਕੋਪੇਪੋਡਸ ਪੜ੍ਹੇ, ਸ਼ਰਿੰਪਸ ਪੜ੍ਹੇ, ਠੀਕ ਹੈ। ਇਨਸੈਕਟ ਲਾਰਵੇ ਹੋ ਸਕਦੇ ਆ ਬਹੁਤ ਟਾਈਪ ਦੇ, ਐਂਡ ਅਲਟੀਮੇਟਲੀ ਇਹ ਹਾਇਰ ਫਾਰਮਸ ਦੇ ਉੱਤੇ ਖਤਮ ਹੁੰਦੀ ਹੈ। ਸੋ ਬੱਚਿਓ ਇਹਦੇ ਨਾਲ ਹੀ ਵੀ ਆਰ ਫਿਨਿਸ਼ਿੰਗ ਵਿਦ the two types of basic food chains. One is the detritus food chain and the first was the grazing food chain. So ਜੇ ਤੁਸੀਂ ਇਹ ਸਾਰੀਆਂ ਐਗਜ਼ਾਮਪਲਸ ਉਹਦੇ ਵਿੱਚ ਐਕਸਪਲੇਨ ਕਰ ਦਿਓ, ਪ੍ਰੀਡੇਟਰੀ ਤੇ ਪੈਰਾਸਿਟਿਕ। ਪ੍ਰੀਡੇਟਰੀ ਦੇ ਵਿੱਚ ਅੱਗੇ ਗ੍ਰਾਸਲੈਂਡ, ਪੌਂਡ ਤੇ ਫੋਰੈਸਟ, ਐਂਡ ਡੈਟਰੀਟਸ ਫੂਡ ਚੇਨ ਇਜ਼ ਅ ਸੈਪਰੇਟ ਥਿੰਗ। ਸੋ ਇਹਦੇ ਨਾਲ ਹੀ ਤੁਹਾਡਾ ਫੂਡ ਚੇਨਸ ਦਾ ਜਿਹੜਾ ਕੁਐਸਚਨ ਹੈ ਉਹ ਕੰਪਲੀਟ ਹੋ ਜਾਏਗਾ। ਨਾਓ ਬੱਚਿਓ ਹੁਣ ਅਸੀਂ ਗੱਲ ਕਰਾਂਗੇ ਅਬਾਊਟ ਦੀ ਇਨਰਜੈਟਿਕਸ of the food chain. So this is a very important part in the food chain ਕਿ ਇਹਦੇ 'ਚ એનર્ਜੀ ਫਲੋ ਕਿੱਦਾਂ ਹੁੰਦਾ ਇਨਸਾਈਡ ਅ ਫੂਡ ਚੇਨ। ਸੋ ਬੱਚਿਓ ਜਿਹੜੀ ਸਭ ਤੋਂ ਮੇਜਰ ਗੱਲ ਲਿਖਣ ਵਾਲੀ ਹੈ, ਸਭ ਤੋਂ ਪਹਿਲੀ ਗੱਲ ਉਹ ਹੈਗੀ ਆ ਵੀ ਜਿਹੜਾ ਪ੍ਰਾਇਮਰੀ ਸੋਰਸ ਆਫ એનર્ਜੀ ਹੈ ਉਹ ਹੈਗਾ ਬੱਚਿਓ ਸਨਲਾਈਟ, ਦੈਟ ਇਜ਼ ਦ ਸਨ, ਜਿੱਥੋਂ ਕਿ ਰੇਡੀਐਂਟ એનર્ਜੀ ਸਾਡੇ ਤੱਕ ਪਹੁੰਚਦੀ ਹੈ। ਐਂਡ ਇਹ ਕਿਹਾ ਜਾਂਦਾ ਕਿ ਜਿਹੜੀ ਸਨ ਤੋਂ એનર્ਜੀ ਸਾਡੇ ਤੱਕ ਪਹੁੰਚਦੀ ਆ ਉਹਦੇ ਵਿੱਚੋਂ ਅਰਥ ਦੇ ਐਟਮੋਸਫੀਅਰ ਤੱਕ ਸਿਰਫ 1/50th ਜਿਹੜਾ ਮਿਲੀਅਨਥ ਹਿੱਸਾ ਉਹੀ ਪਹੁੰਚਦਾ। ਇਹਦਾ ਮਤਲਬ ਸਨ ਇੰਨੀ ਜ਼ਿਆਦਾ એનર્ਜੀ ਪ੍ਰੋਡਿਊਸ ਕਰਦਾ ਹੈ ਪਰ ਜਿਹੜੀ ਐਟਮੋਸਫੀਅਰ ਤੱਕ એનર્ਜੀ ਪਹੁੰਚਦੀ ਹੈ ਉਹ ਸਿਰਫ 1/50th ਮਿਲੀਅਨਥ ਹਿੱਸਾ ਹੈਗੀ ਹੈ ਟੋਟਲ ਸੋਲਰ ਰੇਡੀਏਸ਼ਨਸ ਦੀ, ਠੀਕ ਹੈ ਬੱਚਿਓ। ਐਂਡ ਇਹਦੇ ਵਿੱਚੋਂ ਜਿਹੜਾ 1/50th ਮਿਲੀਅਨਥ ਹਿੱਸਾ ਅਰਥ ਤੱਕ ਆਉਂਦਾ ਹੈ ਉਹਦੇ ਵਿੱਚੋਂ 8% ਜਿਹੜਾ ਬੱਚਿਓ ਹਿੱਸਾ ਹੈਗਾ ਉਹ ਪਲਾਂਟਸ ਦੇ ਉੱਪਰ ਪੈਂਦਾ। ਇਹਦਾ ਮਤਲਬ ਬਹੁਤ ਥੋੜ੍ਹਾ ਹਿੱਸਾ ਪਲਾਂਟਸ ਦੇ ਉੱਪਰ ਪੈ ਰਿਹਾ। ਐਂਡ ਉਸ ਹਿੱਸੇ ਦੇ ਵਿੱਚੋਂ 8% ਦੇ ਵਿੱਚੋਂ 1.5% ਹਿੱਸਾ ਟਰੈਪ ਕੀਤਾ ਜਾਂਦਾ by the plants, by the producers, by the grasses overall. ਸੋ ਪੂਰੀ ਅਰਥ ਦੇ ਉੱਤੇ ਉਹਦਾ ਸਿਰਫ 1.5% ਹਿੱਸਾ ਹੀ ਟਰੈਪ ਕੀਤਾ ਜਾਂਦਾ, ਠੀਕ ਹੈ। ਐਂਡ ਇਸ ਟਰੈਪਿੰਗ ਦੇ ਵਿੱਚ ਕਲੋਰੋਫਿਲ ਇਨਵੋਲਵਡ ਹੈਗੀ ਹੈ ਜਿਹੜੀ ਉਹਨੂੰ ਟਰੈਪ ਕਰਦੀ ਹੈ। ਬਾਕੀ ਦਾ ਜਿਹੜਾ ਹਿੱਸਾ ਹੈਗਾ ਕਾਫੀ ਸਾਰਾ ਹਿੱਸਾ ਉਹ ਬੱਚਿਓ ਡਿਸੀਪੇਟ ਹੋ ਜਾਂਦਾ ਇਨ ਦੀ ਇਨਵਾਇਰਮੈਂਟ ਐਜ਼ ਹੀਟ। ਸੋ ਕਾਫੀ ਸਾਰੀ ਜਿਹੜੀ એનર્ਜੀ ਹੈ ਉਹ ਖਰਾਬ ਵੀ ਹੋ ਜਾਂਦੀ ਹੈ, ਖਰਾਬ ਇਨ ਦੀ ਸੈਂਸ ਕਿ ਉਹ ਪਲਾਂਟਸ ਯੂਜ਼ ਨਹੀਂ ਕਰਦੇ। ਸੋ ਬੱਚਿਓ ਜਿਹੜੀ ਟੋਟਲ એનર્ਜੀ ਹੈ ਸਟੋਰਡ ਇਨ ਦੀ ਫੂਡ ਮਟੀਰੀਅਲਸ ਇਟ ਇਜ਼ ਸਿੰਥੇਸਾਈਜ਼ਡ ਬਾਏ ਦ ਗ੍ਰੀਨ ਪਲਾਂਟਸ। ਸੋ ਇਹ ਬਹੁਤ ਜ਼ਰੂਰੀ ਚੀਜ਼ ਹੈ ਕਿ ਜਿਹੜੇ ਪ੍ਰੋਡਿਊਸਰਸ ਨੇ ਉਹ ਸਾਰੀ એનર્ਜੀ ਨੂੰ ਆਪਣੇ ਵਿੱਚ ਸਾਂਭ ਕੇ ਬੈਠੇ ਆ। ਇਹ એનર્ਜੀ ਕਿੱਥੋਂ ਆਈ ਹੈ? ਤਾਂ ਪ੍ਰਾਇਮਰੀ ਸੋਰਸ ਇਜ਼ ਦੀ ਸਨਲਾਈਟ, ਐਂਡ ਉਹਨਾਂ ਨੇ ਉਹਨੂੰ ਟਰਾਂਸਡਿਊਸ ਕਰਕੇ ਆਪਣੇ ਅੰਦਰ ਇਕੱਠਾ ਕਰ ਲਿਆ। ਹੁਣ ਬੱਚਿਓ 2-3 ਟਰਮਸ ਨੇ ਜਿਹੜੀਆਂ ਕਿ ਮੈਂ ਤੁਹਾਨੂੰ ਸਮਝਾਊਂਗਾ ਇੱਥੇ। ਸਭ ਤੋਂ ਪਹਿਲੀ ਟਰਮ ਹੈ ਜਿਹੜੀ in relation to the energetics ਉਹ ਹੈਗੀ ਹੈ ਬੱਚਿਓ, this is called as the gross primary productivity. So this is written as PG. It is gross primary productivity. So ਇਹ ਜਿਹੜੀ gross primary productivity ਹੈ ਬੱਚਿਓ ਇਹਦੇ ਵਿੱਚ ਇਹਦਾ ਕਨਸੈਪਟ ਕੀ ਹੈ ਕਿ a part of it is used by the plants themselves which is called as the respiration. ਸੋ ਹੁੰਦਾ ਕੀ ਹੈ ਕਿ ਜਦੋਂ ਪਲਾਂਟਸ ਸਨਲਾਈਟ ਲੈ ਕੇ ਗਰੋ ਕਰ ਜਾਂਦੇ ਆ ਤਾਂ ਉਹਨਾਂ ਦੇ ਵਿੱਚ ਜਿਹੜੀ ਜਿੰਨੀ ਵੀ ਬਾਇਓਮਾਸ ਡਿਵੈਲਪ ਹੋਈ ਹੈ ਪਲਾਂਟਸ ਦੀ ਉਹਨੂੰ ਅਸੀਂ ਬੱਚਿਓ ਕਹਿੰਦੇ ਆ ਗ੍ਰੋਸ ਪ੍ਰਾਇਮਰੀ ਪ੍ਰੋਡਕਟਿਵਿਟੀ ਔਰ ਪੀਜੀ। ਐਂਡ ਇਹ ਕਿਉਂ ਡਿਵੈਲਪ ਹੋਈ ਹੈ ਪਲਾਂਟਸ ਦੇ ਵਿੱਚ?
ਕਿਉਂਕਿ ਉਹਨਾਂ ਨੇ ਇੰਨੀ ਸਨਲਾਈਟ ਨੂੰ ਟਰੈਪ ਕਰਕੇ એનર્ਜੀ 'ਚ ਕਨਵਰਟ ਕਰ ਲਿਆ ਸੀ, ਜਿਹਨੂੰ ਕਿ ਉਹਨਾਂ ਨੇ ਆਪਣੇ ਅੰਦਰ ਰੱਖਿਆ। ਠੀਕ ਹੈ, ਉਹਦੇ ਵਿੱਚੋਂ ਪ੍ਰਾਇਮਰੀ ਜਿਹੜੀ ਆ ਗ੍ਰੋਸ ਪ੍ਰਾਇਮਰੀ ਪ੍ਰੋਡਕਟਿਵਿਟੀ ਆ, ਉਹਦੇ ਵਿੱਚੋਂ ਕੁਝ એનર્ਜੀ ਉਹਨਾਂ ਨੇ ਆਪਣੇ ਜੀਣ ਵਾਸਤੇ ਯੂਜ਼ ਕੀਤੀ, ਜਿਹਨੂੰ ਆਪਾਂ ਕਹਿੰਦੇ ਆ ਰੈਸਪੀਰੇਸ਼ਨ। ਸੋ ਜੇ ਮੰਨ ਲਓ ਇੱਕ ਬੂਟਾ ਹੈਗਾ, ਉਹਨੇ 100 ਯੂਨਿਟਸ એનર્ਜੀ ਸਨ ਤੋਂ ਲਏ, 10 ਯੂਨਿਟ ਆਪਣੇ ਵਾਸਤੇ ਯੂਜ਼ ਕਰ ਲਏ, ਆਪਣੀ ਗਰੋਥ ਲਈ, ਆਪਣੀ ਲਿਵਿੰਗ ਵਾਸਤੇ, ਤਾਂ ਉਹਦੇ ਵਿੱਚ ਕਿੰਨੇ ਬਚੇ? 90 ਯੂਨਿਟਸ। ਐਂਡ ਦੈਟ ਇਜ਼ ਕਾਲਡ ਐਜ਼ ਦੀ ਨੈਟ ਪ੍ਰਾਇਮਰੀ ਪ੍ਰੋਡਕਟਿਵਿਟੀ, ਐਂਡ ਦਿਸ ਇਜ਼ ਰਿਟਨ ਐਜ਼ PN। ਸੋ ਬੱਚਿਓ, ਇਹਦਾ ਮਤਲਬ ਹੈ, ਜੇ ਇਹਨੂੰ ਸਿੱਧਾ ਕਰਕੇ ਮੈਂ ਇੱਕ ਇਕੁਏਸ਼ਨ ਦੀ ਤਰੀਕੇ ਨਾਲ ਲਿਖਦਾ ਕਿ ਨੈਟ ਜਿਹੜੀ ਪ੍ਰਾਇਮਰੀ ਪ੍ਰੋਡਕਟਿਵਿਟੀ ਹੈ, PN is equal to, it will be the PG minus R। ਸੋ ਜਿੰਨੀ ਉਹਦੇ 'ਚ ਟੋਟਲ એનર્ਜੀ ਬਣੀ ਸੀ, PG is the gross એનર્ਜੀ, ਵਿੱਚੋਂ ਉਹਨੇ ਜਿੰਨੀ ਯੂਜ਼ ਕਰ ਲਈ ਰੈਸਪਾਇਰਡ, ਉਹ ਕਿੰਨੀ ਹੋਏਗੀ? ਇਟ ਵਿਲ ਬੀ ਦੀ ਨੈਟ ਪ੍ਰੋਡਕਟਿਵਿਟੀ। ਸੋ ਬੱਚਿਓ, ਕਈ ਵਾਰੀ ਇਹਨਾਂ ਦੇ ਉੱਪਰ ਸ਼ਾਰਟ ਕੁਐਸਚਨ ਆ ਜਾਂਦੇ ਆ, ਸੋ ਤੁਹਾਨੂੰ ਇਹ ਤਿੰਨੇ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ ਕਿ ਗ੍ਰੋਸ ਪ੍ਰਾਇਮਰੀ ਪ੍ਰੋਡਕਟਿਵਿਟੀ ਕੀ ਹੈ, ਨੈਟ ਪ੍ਰਾਇਮਰੀ ਪ੍ਰੋਡਕਟਿਵਿਟੀ ਕੀ ਹੈ, ਅਤੇ ਰੈਸਪੀਰੇਸ਼ਨ ਕੀ ਹੈ, ਅਤੇ ਤਿੰਨਾਂ ਦਾ ਆਪਸ ਦੇ ਵਿੱਚ ਰਿਲੇਸ਼ਨ ਕੀ ਹੈ। ਸੋ ਬੱਚਿਓ, ਇਸ ਤੋਂ ਬਾਅਦ ਇੱਕ ਬਹੁਤ ਹੀ ਇੰਪੋਰਟੈਂਟ ਕੰਸੈਪਟ ਆ, ਇੱਕ ਡਾਇਆਗ੍ਰਾਮ ਤੁਹਾਨੂੰ ਦਿਖਾ ਕੇ ਮੈਂ ਥੋੜ੍ਹੀ ਜਿਹੀ ਐਕਸਪਲੇਨ ਕਰੂੰਗਾ। ਓਕੇ ਸਟੂਡੈਂਟ, ਸੋ ਇਫ ਵੀ ਲਾਈਕ ਗੋ ਵਿਦ ਦਿਸ ਪਰਟੀਕੂਲਰ ਡਾਇਆਗ੍ਰਾਮ, ਇਹਦੇ ਵਿੱਚ ਬੱਚਿਓ ਇਹ ਦਿਖਾਇਆ ਗਿਆ ਹੈ ਕਿ ਇੱਕ ਟ੍ਰੋਫਿਕ ਲੈਵਲ ਦੇ ਵਿੱਚ એનર્ਜੀ ਕਿੱਦਾਂ ਯੂਜ਼ ਹੁੰਦੀ ਹੈ। ਠੀਕ ਹੈ, ਸੋ ਇੱਥੇ ਜਿਹੜਾ ਇਹ ਗ੍ਰੇ ਕਲਰ ਦਾ ਤੁਹਾਨੂੰ ਬਾਕਸ ਦਿਖ ਰਿਹਾ, ਦਿਸ ਬਾਕਸ ਇਜ਼ ਰੀਪ੍ਰਜੈਂਟਿੰਗ 1 ਟ੍ਰੋਫਿਕ ਲੈਵਲ। ਸੋ ਮੈਂ ਇੱਥੇ ਲਿਖ ਰਿਹਾ ਟ੍ਰੋਫਿਕ ਲੈਵਲ। ਸੋ ਦਿਸ ਇਜ਼ 1 ਟ੍ਰੋਫਿਕ ਲੈਵਲ। ਇਹ ਜਿਹੜਾ ਟ੍ਰੋਫਿਕ ਲੈਵਲ ਹੈ, ਇਹ ਕੋਈ ਵੀ ਹੋ ਸਕਦਾ ਬੱਚਿਓ। ਇਟ ਕੈਨ ਬੀ T1 ਟ੍ਰੋਫਿਕ ਲੈਵਲ, ਗ੍ਰਾਸਿਸ ਦਾ ਹੋ ਸਕਦਾ, ਇਹ ਹਰਬੀਵੋਰਸ ਦਾ ਹੋ ਸਕਦਾ, ਇਹ ਕਾਰਨੀਵੋਰ ਦਾ ਹੋ ਸਕਦਾ, ਕੋਈ ਵੀ ਹੋ ਸਕਦਾ। ਸਪੋਜ਼ ਇੱਥੇ ਲਿਆ ਗਿਆ ਪਲਾਂਟਸ। ਸੋ ਜੇ ਇੱਥੇ ਪਲਾਂਟਸ ਨੇ ਤਾਂ ਇਹਦਾ ਮਤਲਬ ਹੈ ਇਹ ਜਿਹੜਾ ਟ੍ਰੋਫਿਕ ਲੈਵਲ ਹੈ, ਦਿਸ ਇਜ਼ ਟ੍ਰੋਫਿਕ ਲੈਵਲ 1। ਇਹਦਾ ਮਤਲਬ ਦਿਸ ਵਿਲ ਬੀ T1। ਸੋ ਇਟ ਸ਼ੁੱਡ ਬੀ ਰਿਟਨ ਐਜ਼ T1। ਠੀਕ ਹੈ, ਅੱਛਾ, ਹੁਣ ਇਸ ਬਾਕਸ ਦੇ ਅੰਦਰ ਬੱਚਿਓ એનર્ਜੀ ਫਲੋ ਹੋ ਰਿਹਾ, ਜਸਟ ਸੀ ਦਿਸ ਐਰੋ। ਪਲਾਂਟਸ ਨੇ ਕਿਸ ਚੀਜ਼ ਦੀ એનર્ਜੀ ਲੈਣੀ ਸੀ, ਇਹ ਆਪਾਂ ਹੁਣੇ ਪੜ੍ਹ ਕੇ ਆਏ ਹਾਂ। ਐਂਡ ਇਹ એનર્ਜੀ ਕਿੱਥੋਂ ਆ ਰਹੀ ਹੈ? ਇਟ ਇਜ਼ ਕਮਿੰਗ ਫਰੋਮ ਦੀ ਸਨਲਾਈਟ, ਇਟ ਇਜ਼ ਫਰੋਮ ਦੀ ਸਨ। ਸੋ SL ਰੈਫਰਸ ਟੂ ਦੀ ਸਨਲਾਈਟ। ਠੀਕ ਹੈ, ਸੋ ਇੱਥੇ ਮੈਂ ਲਿਖ ਵੀ ਦਿੰਦਾ ਸਨਲਾਈਟ। ਓਕੇ, ਨਾਓ ਉੱਥੋਂ ਬੱਚਿਓ એનર્ਜੀ ਅੰਦਰ ਆਈ into the trophic level of the T1, which is denoted by the plants। ਐਂਡ ਜਦੋਂ ਇਹ એનર્ਜੀ ਇਸ ਟ੍ਰੋਫਿਕ ਲੈਵਲ ਦੇ ਅੰਦਰ ਐਂਟਰ ਕਰਦੀ ਹੈ, ਇੱਥੇ ਬੱਚੇ ਇੱਕ ਡਿਨੋਟ ਕੀਤਾ ਗਿਆ, ਇਟ ਇਜ਼ ਵਿਦ ਦਾ I। ਸੋ ਇੱਥੇ I ਹੈ ਜਿਹੜਾ, ਇਟ ਰੈਫਰਸ ਟੂ ਦੀ ਇਨਪੁਟ ਆਫ ਦੀ એનર્ਜੀ ਇਨਟੂ ਦਾ ਟ੍ਰੋਫਿਕ ਲੈਵਲ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਬਾਕਸ ਦੇ ਅੰਦਰ ਇਨਪੁਟ ਹੋ ਰਹੀ ਹੈ। ਐਂਡ ਇੱਕ ਇੰਪੋਰਟੈਂਟ ਚੀਜ਼ ਇਹ ਹੈ ਕਿ ਜਿਹੜੀ ਇਸ ਪਾਈਪ ਦੀ ਵਿਡਥ ਹੈ, ਉਹ ਕਾਫੀ ਜ਼ਿਆਦਾ ਹੈ ਐਜ਼ ਕੰਪੇਅਰ ਟੂ ਦੀ ਅਦਰ ਸਾਈਡ ਆਫ ਦਾ ਪਾਈਪ। ਸੋ ਇਹ ਚੌੜੀ ਕਿਉਂ ਹੈ? ਕਿਉਂਕਿ ਇੱਥੇ ਕਾਫੀ ਜ਼ਿਆਦਾ એનર્ਜੀ ਫਲੋ ਕਰ ਰਹੀ ਹੈ। ਸੋ ਜਦੋਂ એનર્ਜੀ ਇਸ ਟ੍ਰੋਫਿਕ ਲੈਵਲ ਦੇ ਵਿੱਚ ਐਂਟਰ ਕਰਦੀ ਹੈ ਐਜ਼ I, ਓਕੇ ਬੱਚਿਓ, ਸੋ ਜਦੋਂ ਇਹ ਜਿਹੜੀ ਇਨਪੁਟ એનર્ਜੀ ਹੈ, ਇਹ ਟ੍ਰੋਫਿਕ ਲੈਵਲ ਦੇ ਵਿੱਚ ਪਹੁੰਚ ਜਾਂਦੀ ਹੈ, ਇਹਦਾ ਮਤਲਬ ਪਲਾਂਟਸ ਤੱਕ ਪਹੁੰਚ ਗਈ ਹੈ, ਉਹਦੇ ਵਿੱਚੋਂ ਕੁਝ એનર્ਜੀ ਉਸ ਟ੍ਰੋਫਿਕ ਲੈਵਲ 'ਚੋਂ ਬਾਹਰ ਨਿਕਲ ਜਾਂਦੀ ਹੈ, ਜਿਹੜੀ ਕਿ ਯੂਜ਼ ਨਹੀਂ ਹੋ ਸਕਦੀ। ਕਿਉਂਕਿ ਸਾਰੀ ਦੀ ਸਾਰੀ એનર્ਜੀ ਜੋ ਇਨਪੁਟ ਦੇ ਵਿੱਚ ਆ ਰਹੀ ਹੈ, ਉਹ ਸਾਰੀ એનર્ਜੀ ਪਲਾਂਟਸ ਯੂਜ਼ ਨਹੀਂ ਕਰ ਸਕਦੇ, ਕੁਝ ਉਹਦੇ ਵਿੱਚੋਂ ਅਨਯੂਜ਼ਡ ਰਹਿ ਜਾਂਦੀ ਹੈ। ਸੋ ਇੱਥੇ ਇੱਕ ਵਰਡ ਲਿਖਿਆ ਹੋਇਆ ਹੈ NU। ਸੋ NU ਬੱਚਿਓ, ਇਹਦਾ ਮਤਲਬ ਹੈਗਾ not used। So it is not used by the plants।
ਸੋ ਉਹ ਨਿਕਲ ਜਾਂਦੀ ਹੈ। ਅਲਟੀਮੇਟਲੀ ਕੁਛ એનર્ਜੀ ਆ ਦੇਖੋ ਇੱਥੇ ਪਾਈਪ ਹੁਣ ਪਤਲੀ ਹੋ ਗਈ ਹੈ ਕਿਉਂਕਿ ਕੁਛ એનર્ਜੀ ਬਾਹਰ ਨਿਕਲ ਗਈ ਹੈ। ਸੋ ਇਨਪੁਟ ਦੇ ਵਿੱਚੋਂ ਸਪੋਜ਼ 20% ਬਾਹਰ ਨਿਕਲ ਗਈ ਤਾਂ 80% ਅੱਗੇ ਗਈ ਐਂਡ ਇਹ ਜਿਹੜੀ A ਰੈਫਰਡ એનર્ਜੀ ਹੈਗੀ ਆ ਦਿਸ ਇਜ਼ ਕਾਲਡ ਐਜ਼ ਦੀ ਅਸਿਮੀਲੇਟਡ એનર્ਜੀ। ਸੋ ਅਸਿਮੀਲੇਟਡ ਦਾ ਮਤਲਬ ਹੈ ਜੋ ਪਲਾਂਟਸ ਨੇ ਲਈ ਹੈ ਐਕਚੁਅਲੀ ਉਹਨੂੰ ਯੂਜ਼ ਕੀਤਾ, ਠੀਕ ਹੈ। ਐਂਡ ਇਸ ਅਸਿਮੀਲੇਟਡ એનર્ਜੀ ਦੇ ਵਿੱਚੋਂ ਕੁਛ એનર્ਜੀ ਬੱਚਿਓ ਪਲਾਂਟਸ ਆਪਣੇ ਲਈ ਯੂਜ਼ ਕਰਦੇ ਆ ਜਿਹਨੂੰ ਆਪਾਂ ਰੈਸਪੀਰੇਸ਼ਨ ਪੜ੍ਹਿਆ ਸੀ ਹੁਣੇ ਹੀ ਥੋੜ੍ਹੀ ਦੇਰ ਪਹਿਲਾਂ, ਠੀਕ ਹੈ। ਸੋ ਦਿਸ ਪਾਰਟ ਆਫ ਦਾ એનર્ਜੀ ਇਜ਼ ਕਾਲਡ ਐਜ਼ R। ਸੋ R ਰੈਫਰਸ ਟੂ ਰੈਸਪੀਰੇਸ਼ਨ। ਸੋ ਇਹ એનર્ਜੀ ਪਲਾਂਟਸ ਨੇ ਆਪਣੇ ਵਾਸਤੇ ਯੂਜ਼ ਕੀਤੀ। ਸੋ ਅਲਟੀਮੇਟਲੀ ਜਿੰਨੀ એનર્ਜੀ ਬਚੀ ਉਹਦੇ ਨਾਲ ਪਲਾਂਟਸ ਨੇ ਗਰੋ ਕੀਤਾ, ਉਹਦੇ ਨਾਲ ਗਰੋਥ ਹੋਈ, ਠੀਕ ਹੈ। ਸੋ P ਇੱਥੇ ਜਿਹੜੀ P એનર્ਜੀ ਹੈ ਦੈਟ ਇਜ਼ ਰੈਫਰਿੰਗ ਟੂ ਦੀ ਪ੍ਰੋਡਕਸ਼ਨ। ਸੋ ਪ੍ਰੋਡਕਸ਼ਨ ਦਾ ਮਤਲਬ ਹੈ ਇਹਦੇ ਨਾਲ ਪਲਾਂਟਸ ਪ੍ਰੋਡਿਊਸ ਹੋਏ, ਗਰੋ ਕੀਤੇ, ਠੀਕ ਹੈ। ਸੋ ਜਿੰਨੀ P ਜ਼ਿਆਦਾ ਹੋਏਗੀ ਉਨੀ ਗਰੋਥ ਵੀ ਜ਼ਿਆਦਾ ਹੋਏਗੀ। ਸੋ P ਤੋਂ ਬਾਅਦ ਅਸੀਂ ਇੱਕ ਵਰਡ ਹੋਰ ਵੀ ਇੱਥੇ ਲਿਖ ਸਕਦੇ ਹਾਂ ਵਿਚ ਇਜ਼ ਦੀ G। ਸੋ ਬੱਚਿਓ G ਦਾ ਮਤਲਬ ਕੀ ਹੈ? ਇਟ ਇਜ਼ ਦਾ ਗਰੋਥ। G ਰੈਫਰਸ ਟੂ ਗਰੋਥ ਆਫ ਦਾ ਪਲਾਂਟ। ਸੋ ਇਹਦਾ ਮਤਲਬ ਕੀ ਹੈ ਕਿ ਇਸ ਬਾਕਸ ਦੇ ਅੰਦਰ ਕਿੰਨੀ એનર્ਜੀ ਆਈ? I ਇਜ਼ ਦਾ ਇਨਪੁਟ। ਉਹਦੇ ਵਿੱਚੋਂ ਕੁਛ ਨਾਟ ਯੂਜ਼ਡ ਹੋਈ, ਕੁਛ ਅਸਿਮੀਲੇਟ ਹੋਈ। ਅਸਿਮੀਲੇਟਡ ਦੇ ਵਿੱਚੋਂ ਕੁਛ ਪਲਾਂਟ ਨੇ ਆਪਣੇ ਲਈ ਯੂਜ਼ ਕੀਤੀ R, ਬਾਕੀ ਬਚੀ ਦੀ ਪ੍ਰੋਡਕਸ਼ਨ 'ਚ ਯੂਜ਼ ਹੋਈ ਐਂਡ ਉਹਦੇ ਕਰਕੇ ਹੀ ਗਰੋਥ ਹੋਈ। ਸੋ ਦਿਸ ਇਜ਼ ਦਾ ਨੈਟ ਪ੍ਰੋਡਕਟਿਵਿਟੀ ਆਫ ਦੀ ਟ੍ਰੋਫਿਕ ਲੈਵਲ ਆਫ ਦਿਸ ਟ੍ਰੋਫਿਕ ਲੈਵਲ। ਸੋ ਬੱਚਿਓ ਜਿੰਨੀ G ਜ਼ਿਆਦਾ ਹੋਏਗੀ, ਇਹ ਬਹੁਤ ਇੱਕ ਇੰਪੋਰਟੈਂਟ ਫੈਕਟਰ ਹੈ। ਸਪੋਜ਼ ਇੱਥੇ G ਹੈ ਜਿਹੜੀ ਉਹ એનર્ਜੀ ਨੈਕਸਟ ਟ੍ਰੋਫਿਕ ਲੈਵਲ 'ਚ ਜਾਏਗੀ। ਹੁਣ ਸਪੋਜ਼ ਪਲਾਂਟਸ ਨੂੰ ਖਾ ਰਹੇ ਆ, ਹੁਣ ਇੱਕ ਨੈਕਸਟ ਟ੍ਰੋਫਿਕ ਲੈਵਲ ਆ। ਸੋ ਇਸ ਟ੍ਰੋਫਿਕ ਲੈਵਲ ਦਾ ਨਾਂ ਆਪਾਂ ਕੀ ਰੱਖਾਂਗੇ? ਇਟ ਵਿਲ ਬੀ T2। ਸੋ ਇਹ ਟ੍ਰੋਫਿਕ ਲੈਵਲ ਕਿਹਦਾ? ਇਹ ਸਪੋਜ਼ ਕਾਊਜ਼ ਹੈ, ਇਹ ਗਰਾਸ ਨੂੰ ਖਾਂਦੀਆਂ ਨੇ, ਪਲਾਂਟਸ ਨੂੰ ਖਾਂਦੀਆਂ ਨੇ। ਸੋ ਇਹਨਾਂ ਦੀ ਵੀ ਬੱਚਿਓ ਇੱਕ ਇਨਪੁਟ ਹੋਏਗੀ, ਠੀਕ ਹੈ। ਕਿਉਂਕਿ ਇਹਨਾਂ ਨੇ ਗਰਾਸਿਸ ਨੂੰ ਖਾਣਾ ਹੈ। ਸੋ ਹੋਏਗਾ ਕਿ ਇਹ ਜਿਹੜੀ ਗਰੋਥ ਵਾਲੀ એનર્ਜੀ ਹੈ ਉਹ ਇਹਨਾਂ ਦੀ ਇਨਪੁਟ ਬਣੇਗੀ, ਉਹ ਦੂਜੇ ਲੈਵਲ ਦੀ ਇਨਪੁਟ ਹੋਏਗੀ। ਸੋ ਦਿਸ ਇਜ਼ ਅ ਵੈਰੀ ਇੰਪੋਰਟੈਂਟ ਪੁਆਇੰਟ ਟੂ ਨੋਟ। ਸੋ ਇਹ ਜਿਹੜੀ ਇਨਪੁਟ ਆ ਉਹ ਫਿਰ ਅੱਗੇ ਜਾਏਗੀ। ਇਸ ਟ੍ਰੋਫਿਕ ਲੈਵਲ 'ਚ ਵੀ A ਆਏਗੀ ਅਸਿਮੀਲੇਸ਼ਨ, ਇਹਦੇ ਵਿੱਚੋਂ ਵੀ ਕੁਛ ਨਾਟ ਯੂਜ਼ਡ ਹੋਏਗਾ। ਫਿਰ ਇਹਦੇ ਵਿੱਚ P ਆਏਗਾ, ਇਹਦੀ ਪ੍ਰੋਡਕਟਿਵਿਟੀ ਹੋਏਗੀ, ਪ੍ਰੋਡਕਸ਼ਨ ਹੋਏਗੀ, ਫਿਰ ਇਹਦੀ ਵੀ ਗਰੋਥ ਹੋਏਗੀ, ਠੀਕ ਹੈ। ਸੋ ਇਹਦੇ ਵਿੱਚ ਵੀ ਰੈਸਪੀਰੇਸ਼ਨ ਆਏਗਾ, ਓਬਵੀਅਸ ਹੈ। ਸੋ ਇਹਦੀ ਜਿਹੜੀ G ਹੋਏਗੀ ਉਹ ਬਹੁਤ ਇੱਕ ਇੰਪੋਰਟੈਂਟ ਚੀਜ਼ ਹੈ, ਉਹ ਇਸ ਪਾਈਪ ਨਾਲੋਂ ਪਤਲੀ ਹੋਏਗੀ। ਕਿਉਂ? ਕਿਉਂਕਿ ਇਹਦੇ ਵਿੱਚ એનર્ਜੀ ਹੋਰ ਰਿਡਿਊਸ ਹੋ ਗਈ ਹੈ। ਜਿਹੜੀ ਇਨਪੁਟ ਸੀ ਦੈਟ ਵਾਜ਼ ਐਗਜ਼ੈਕਟਲੀ ਇਕੁਅਲ ਟੂ ਦੀ ਪਾਈਪ ਓਵਰ ਹੇਅਰ। ਇੰਨੀ એનર્ਜੀ ਇਹਦੇ ਵਿੱਚ ਗਈ ਸੇਮ, ਐਂਡ ਜਦੋਂ ਇਹ ਅੱਗੇ ਜਾਂਦੀ ਰਹੀ ਤਾਂ ਇਹ ਹੋਰ ਪਤਲੀ ਹੋ ਗਈ ਇਸ ਤੋਂ ਵੀ ਜ਼ਿਆਦਾ। ਸੋ ਇੱਥੇ ਜਿਹੜਾ ਲਾਅ ਲੱਗੇਗਾ ਜਦੋਂ ਇੱਕ ਟ੍ਰੋਫਿਕ ਲੈਵਲ ਤੋਂ ਦੂਜੇ ਲੈਵਲ ਤੱਕ ਅਸੀਂ ਜਾਂਦੇ ਹਾਂ, ਸੋ ਦਿਸ ਇਜ਼ ਕਾਲਡ ਐਜ਼ ਦੀ 10% ਲਾਅ। ਇਹਦੀ 10% એનર્ਜੀ ਹੀ ਅੱਗੇ ਟਰਾਂਸਫਰ ਹੋਏਗੀ ਐਜ਼ ਇਨਪੁਟ ਇਨਟੂ ਦਾ T2। ਸੋ ਆਈ ਹੋਪ ਤੁਹਾਨੂੰ ਇਹ ਚੀਜ਼ ਸਮਝ ਆ ਗਈ ਹੈ। ਸੋ ਇਹ ਵਾਲੀ ਜਿਹੜੀ ਬੱਚਿਓ ਡਾਇਆਗ੍ਰਾਮ ਹੈ, ਇੰਨੀ ਡਾਇਆਗ੍ਰਾਮ, this is called as the energy diagram or the energy flow diagram at one trophic level। and ਦੂਜਾ ਜਿਹੜਾ ਬਾਕਸ ਹੈਗਾ ਇਹ ਵਾਲਾ, this is again the energy transfer in the trophic level 2। ਫਿਰ ਇਸ ਤੋਂ ਬਾਅਦ ਆ ਜਾਏਗਾ ਬੱਚਿਓ trophic level 3 and so on। ਸੋ ਇੱਕ ਬੱਚਿਓ ਹੋਰ ਡਾਇਆਗ੍ਰਾਮ ਹੈ ਜਿਹੜੀ ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ। ਓਕੇ, ਸੋ this is a combination of 3 trophic levels। this is the plants। ਸੋ ਜਿਹੜਾ ਸਭ ਤੋਂ ਪਹਿਲਾ ਟ੍ਰੋਫਿਕ ਲੈਵਲ ਹੈ ਦਿਸ ਇਜ਼ ਆਫ ਦੀ ਪਲਾਂਟਸ। ਉਸ ਤੋਂ ਬਾਅਦ ਆ ਗਿਆ ਹਰਬੀਵੋਰਸ ਦਾ, ਉਸ ਤੋਂ ਬਾਅਦ ਆ ਗਿਆ ਕਾਰਨੀਵੋਰਸ ਦਾ।
ਐਂਡ ਇੱਕ ਦੀ ਜਿਹੜੀ એનર્ਜੀ ਹੈ ਉਹ ਦੂਜੇ ਵਿੱਚ ਟਰਾਂਸਫਰ ਹੋ ਰਹੀ ਹੈ ਐਜ਼ ਇਨਪੁਟ। ਇਹਦੀ ਆਊਟਪੁੱਟ ਇਹਦੀ ਇਨਪੁਟ ਹੈ, ਐਂਡ ਇਹਦੀ ਪਾਈਪ ਹੈ ਜਿਹੜੀ ਉਹ ਉਸ ਤੋਂ ਵੀ ਪਤਲੀ ਹੋਈ ਜਾ ਰਹੀ ਹੈ, ਕਿਉਂਕਿ ਜਿਹੜੀ એનર્ਜੀ ਆ, એનર્ਜੀ ਦਾ ਫਲੋ ਹੈ ਉਹ 10% ਦੇ ਹਿਸਾਬ ਨਾਲ ਅੱਗੇ ਜਾ ਰਿਹਾ। ਇਸ ਕਰਕੇ ਇਹ ਜਿਹੜੀ ਪਾਈਪ ਹੈ ਇਹ ਥਿਨ ਹੁੰਦੀ ਜਾਏਗੀ ਅੱਗੇ ਅੱਗੇ। ਸੋ ਆਈ ਹੋਪ ਕਿ ਤੁਸੀਂ ਇਹ ਵਾਲਾ ਜਿਹੜਾ ਕਨਸੈਪਟ ਆ ਬੱਚਿਓ ਸਮਝ ਗਏ ਹੋ, ਠੀਕ ਹੈ। ਸੋ ਦਿਸ ਇਜ਼ ਕਾਲਡ ਐਜ਼ ਦੀ એનર્ਜੀ ਫਲੋ ਡਾਇਆਗ੍ਰਾਮ। ਸੋ ਇਹਨੂੰ ਜ਼ਰੂਰ ਯਾਦ ਕਰਨਾ ਸਾਰਿਆਂ ਨੇ, ਐਂਡ ਇਹਦੇ ਵਿੱਚ ਜਿਹੜੇ ਪ੍ਰੋਡਕਟੀਵਿਟੀ ਦੇ ਕਨਸੈਪਟ ਨੇ ਉਹ ਜ਼ਰੂਰ ਲੈ ਕੇ ਆਉਣੇ ਆ। ਸੋ ਇੱਕ ਬੱਚਿਓ ਆਪਾਂ ਚਲੋ ਫੂਡ ਚੇਨ ਬਣਾਉਣੇ ਆ ਬੇਸਡ ਅਪੋਨ ਦੀ 10% law. So this is very very important thing. So I just take a producer, then we have a herbivore, then we have a carnivore 1, then we have a carnivore 2. ਸੋ ਇੱਥੇ ਬੱਚਿਓ ਜੇ એનર્ਜੀ ਦਾ ਕਨਸੈਪਟ ਲੈ ਕੇ ਚੱਲੀਏ, ਸੋ ਪ੍ਰੋਡਿਊਸਰ ਦੇ ਵਿੱਚ ਮੈਂ ਸਪੋਜ਼ ਮੰਨ ਕੇ ਚੱਲਦਾ ਕਿ ਇਹਦੇ ਕੋਲ 1000 ਕਿਲੋ ਕੈਲੋਰੀਜ਼, ਕਿਲੋ ਖਿਆਲ એનર્ਜੀ ਹੈ ਇਸ ਟ੍ਰੋਫਿਕ ਲੈਵਲ ਦੇ ਕੋਲ। ਸੋ ਹਰਬੀਵੋਰਸ ਦੇ ਵਿੱਚ ਕਿੰਨੀ ਜਾਏਗੀ? ਜਦੋਂ ਹਰਬੀਵੋਰ ਪ੍ਰੋਡਿਊਸਰ ਨੂੰ ਖਾਣਗੇ ਤਾਂ ਇਹਨਾਂ ਕੋਲ ਪਹੁੰਚੇਗੀ 100 ਕਿਲੋ ਖਿਆਲ। ਇਹਦਾ ਮਤਲਬ 10% ਰਿਡਿਊਸ ਹੋ ਗਈ। ਹੁਣ C1 'ਚ ਕਿੰਨੀ ਜਾਏਗੀ? 10 ਕਿਲੋ ਖਿਆਲ। ਐਂਡ C2 'ਚ ਕਿੰਨੀ ਜਾਏਗੀ? ਇਟ ਵਿਲ ਬੀ ਓਨਲੀ 1 ਕਿਲੋ ਕੈਲੋਰੀ। ਸੋ ਜੇ ਆਪਾਂ ਨੀਚੇ ਵਾਲੀ ਇਸ ਲੈਵਲਸ ਨੂੰ, ਇਹਨਾਂ ਲੈਵਲਸ ਨੂੰ ਦੇਖੀਏ ਤਾਂ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਕਿ 10% ਲਾਅ ਦੇ ਹਿਸਾਬ ਨਾਲ ਹੀ એનર્ਜੀ ਹੈ ਜਿਹੜੀ ਉਹ ਅੱਗੇ ਟ੍ਰੋਫਿਕ ਲੈਵਲਸ ਦੇ ਵਿੱਚ ਟਰਾਂਸਫਰ ਹੁੰਦੀ ਹੈ। ਸੋ ਬੱਚਿਓ ਜਿਹੜਾ 10% ਲਾਅ ਹੈ ਇਹ ਵੈਸੇ ਹਮੇਸ਼ਾ ਯੂਨੀਵਰਸਲ ਨਹੀਂ ਹੁੰਦਾ। ਇਹ ਆਪਾਂ ਪਹਿਲਾਂ ਵੀ ਪੜ੍ਹਿਆ ਕਿ 10% ਲਾਅ ਇਜ਼ ਨਾਟ ਆਲਵੇਜ਼ ਯੂਨੀਵਰਸਲ। ਦਿਸ ਟਰਾਂਸਫਰ ਆਫ એનર્ਜੀ ਜਾਂ ਜਿਹੜੀ ਇਹਦੀ ਪਰਸੈਂਟੇਜ ਆ ਉਹ ਬੱਚੇ ਜ਼ਰੂਰੀ ਨਹੀਂ ਕਿ ਹਮੇਸ਼ਾ 10% ਹੀ ਹੋਵੇ। ਇਹ ਘੱਟ ਵੀ ਹੋ ਸਕਦੀ ਹੈ, ਜ਼ਿਆਦਾ ਵੀ ਹੋ ਸਕਦੀ ਹੈ। ਐਂਡ ਮੈਂ ਤੁਹਾਨੂੰ ਇਹ ਚੀਜ਼ ਦੱਸੀ ਸੀ ਕਿ ਇਹ ਜਿਹੜੀ 10% ਹੈ ਇਟ ਕੈਨ ਰੀਚ ਲਾਈਕ 15% ਔਰ ਇਟ ਕੈਨ ਰੀਚ ਲਾਈਕ 20% ਈਵਨ। ਸੋ ਜਿਹੜੇ 20% ਕੇਸਿਸ ਹੈਗੇ ਆ ਜਿਹੜੇ ਜਿੱਥੇ ਇੰਨੀ ਟਰਾਂਸਫਰ ਹੁੰਦੀ ਹੈ ਉਹ ਜ਼ਿਆਦਾਤਰ ਫਲੈਸ਼ ਈਟਿੰਗ ਐਨੀਮਲਸ ਜਾਂ ਕਾਰਨੀਵੋਰਸ ਦੇ ਵਿੱਚ ਹੁੰਦੀ ਹੈ। ਐਂਡ ਇਹ ਇਸੇ ਕਰਕੇ ਕਿਹਾ ਜਾਂਦਾ ਕਿ 10% ਲਾਅ ਇਜ਼ ਨਾਟ ਯੂਨੀਵਰਸਲ। ਸੋ ਇਹਨਾਂ ਚੀਜ਼ਾਂ ਨਾਲ ਬੱਚਿਓ ਆਈ ਫਿਨਿਸ਼ ਵਿਦ ਦੀ 10% ਲਾਅ, ਦੀ ਐਨਰਜੀ ਸਕੀਮ, ਦੀ energy flow diagram of a single trophic level. Then we had discussed about the gross and the net primary productivity and about the respiration, and we had talked about the primary source of the whole of the ecosystem on the earth, which is the sunlight. So if you compile all these things, then you are dealing with the energetics of the food chain in a very good way.